4600 ADI इंजन करता ते जमा भी धुआं नहीं दिखा रहा, जमा भी धुआं नहीं दिखा रहा। ठीक है भाई, भाई चलो जी ट्रैक्टर ते छड़ता अदब नूं स्कूल, तो हुण चलिए आपां आपदे स्कूल। तो कल गड्डी लैके आएंगे, मैंने हाले दसना सी तुहानूं, ते बेबे दी पसंद है कहिंदे इही लैणी है, है ना जी। तो वीरे नूं फोन किया उन्होंने, बेबे होरां ने कुलविंदर वीर नूं फोन किया भी आ करके सानूं गड्डी पसंद आ गई, असीं लै रहे हैं। ऐ नहीं पुछेगा भी आपां लईए भी आह लैनी है जां नहीं लैनी, कहते भी सानू पसंद है वीरा, कहता ठीक है जी थोनू पसंद है तो लै लो गड्डी, अमेज लई है। हाँ जी दोस्तों, जिंदगी दी खेडां दे विच इक वार फिर तुहाडा स्वागत है। तो अज मैं कहा काफ़ी दिन हो गए फन नहीं किया है, आपां कम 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 कर ही जा रहे हैं, चलो कम भी करांगे आपां। एक तां गगन वाले की शाम को टैसटिंग करने की कोशिश करते हैं भी, उहदे वाला रूटावीटर ते टैसट कर लिए गगन वाला, तो गिलवीर वाला ट्रैक्टर भी आ जाएगा जिहड़ा पावर स्टेरिंग होने लिए गया होगा, तो अपने वाला जिहड़ा आ जय वाला है कल ये स्पैंडल चेंज किए 60 वाले पाते 3600 वाले कढ़ते, तो यदि अज टैसटिंग भी हो जूगी, तो अज बैंक अज ड्यूटी पर फोड़ते जाएगा, तो शहर फोड़ते है चल देंगे, अब होर स्कूल भी फोड़ती छड़ के आवेंगे, तो वीडियो साझी करा। ये आह स्पेंडल 60 वाले पाते ने, उस तो बाद मैचिंग पेंट ले आए थे, पेंट मार दिता है। तो अदबीर सिंह स्कूल जा रहे है, हैलो ये नहीं बोलता हूँ, स्कूल जा रहे है, तो इन स्कूल छड़न जा रहे जी, आप के रखी पुत्र क्या भाई, भाई चलो जी ट्रैक्टर ते छड़ता अदब नूं स्कूल, तो हुण चलिए आपां आपदे स्कूल। गोल फ्रैक्स पासपोर्ट अपना मिल गया है, तो 19 या 18 या 17 कोई पता नहीं है हाले पक्का भी आप कदों पहुंचने का, तो आ खड़ा अपना झोटा खास दिन बाद चिखेगा, सारा दिन यार कम कम है ना, स्पैशल गेड़ा लाने का, स्पैशल गेड़ा लाने का टाइम नहीं लग रहा, तो आह वधिया जाम है भी जॉब तो लै जाओ, शॉपिंग शूपिंग भी आप फोड़ती करनी अच्छ। पार्किंग अपन मिल चुकी है, की हाल है भाई, पार्किंग अपन मिल चुकी है, तो चलते हैं हम दिहाड़ी करना है। अच्छा थोड़ी फोटो खिंचनी है, मैं खिंच दिना थोड़े, बैठो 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 बैठो, गनमैन साहब ने भी फोटो खिचा ली है बैठ के, आ जाओ जी, चलो हूँ अपना टाइम हो गया। तो हाँ जी दोस्तों वेले हो गए, तो हूँ उंज भी मैंने वेला होना पैना सी, छुट्टियां छट्टियां लैनिया पैण गया हूँ अगे, जे अपने काम कंटिन्यू जल्दी जल्दी करने ने गे, तो इसलिए अपने
छुट्टियां ते हुण एक दो दिन ते आपां काम खिंचदे हां। ते चलिए जी हुण कपड़े कुपड़े लै लईए पहलां यार, नहीं फिर नहीं टाइम लगदा हैगा। जगदीप है अपना भरा, डॉग भी फार्म, डॉग फार्म भी है कहना चला के देखना। उरे गेड़े लाता आए अर्बन 13 पूरे कपड़े देख रहे हैं। अर्बन 13 पीबी 13 अर्बन 13 तो उरे आएंगे किला मार्केट के शोरूम हैगा अर्बन 13। तो अपना छोटा भरा ही है अर्बन 13 वाला शम्मी, कपड़े उरे एसी चल पैना, तो मैं तो हूँ शाम को लेके जाऊँ। शम्मी इधर आया, किधर जाने का उरे की कुछ है पहले तो दस दे कपड़े। सारा कुछ है उरे, पैंटा शर्टा टी शर्ट सारी वैरायटी है, ए टू जेड ठीक है। ओरिजिनल मिल जाएंगे, सरप्लस भी मिल जाएंगे, दूसरे भी दोनों मिल जाएंगे, दोनों तरह के मिल जाते हैं ठीक है। तो चलो जी, किसी ने शर्टा कपड़े लेने हों तां किला मार्केट 4-13 याद रखियो। क्यों जगदीप? हाँ जी हाँ जी, सारा कुछ मिल जाता है, जो कुछ चाहोगे मिल जूगा। आएगा जगदीप, तो जगदीप के डॉग फार्म हैगा, डॉग फार्म का नाम रखे कुछ पंजाब हस्की क्लब। तो कर दें गल, इधर मम्मी होरी मिल गए सानू, असीं उन्हां नाल गल कर लईए। बेबे मिल गई नाले, तो नाले इधर मम्मी होरी मिल गई। इधर किधर ने जी गड्डी लियांदी इधर एक नवीं, अपने बालियां उधरले घर गड्डी नवीं लैके आएंगे, तो कल गड्डी लैके आएंगे। मैंने हाले दसना सी तुहानू, तो बेबे की पसंद है कहिंदे यही लैनी है ना जी। तो वीरे नूं फोन किया उन्होंने, बेबे होरां ने कुलविंदर वीर नूं फोन किया भी ऐ करके सानू गड्डी पसंद आ गई, असीं लै रहे हैं। ऐ नहीं पुछेगा भी आपां लईए भी आह लैनी है जां नहीं लैनी, कहिंदे भी सानू पसंद है वीरा, कहिंदा ठीक है जे तुहानू पसंद है तां लै लो गड्डी, अमेज़ लई है। तो अमेज गड्डी ले ली, अमेज दिखाने तुहानू। तो जिवें चलाई घट आई तो कहिंदे पेट्रोल ही सही हैगा, जिवें हुण कितें जाणा आणा तां नेड़े तेड़ी हुंदा हैगा, तां शहर ते लोकल चलाउण लई इसलिए पेट्रोल गड्डी लई है अमेज। तो कुलविंदर वीरे ने भी मैनूं लगदा हल तक देखी होणी, वीडियो च देखणगे भाई। डैडी जी मुबारकां जी, बहुत बहुत वधाईआं नवीं गड्डी दीआं। तो चाबी दो पहलां, थोड़ा देखिए खोल के, अंदरों इन दिखाने गड्डी। हलो जी नवी, आए हाए खुशबू ही बड़ी वधिया होंगी है गड्डी की, जो आप किसी नबी नवी गड्डी बैठते हैं ना, यदि खुशबू सुंघन वाली होंगी है। तो बड़ी वधिया अंदरों इंटीरियर बहुत सोहना गया यार, होंडा सिटी ने कमाल की पी है, होंडा वाले ने मीटर भी बड़े सोहने ने। तो चलो ये बारे, ये टॉप मॉडल है मेरे हिसाब नाल, ABS एयरबैग सारा कुछ ही है। तो मैं फिर जो साड़ी गल हो रही थी तो मैं कुलविंदर वीर कहता सी, मैं कहा भी टॉप मॉडल ही लेना है भी, अपन सेफ्टी ज़्यादा जरूरी है इस चीज़ से गड्डी। चलो होंडा लै रहे हैं पर ये उंज भी सही ने गड्डिया जाती कितने है नहीं है, पर लैना मैं टॉप मॉडल ही है। तो आ लो जी टॉप मॉडल, बेबे तो मम्मी हो इधर कपड़े लै रहे, सूट लै रहे। अपनी दुकान का नाम की है? निकू बुटीक किला मार्केट के, ठीक है देख के लै लो बस। ओके वीर, तो असं फोटो खिंच देंगे इन्हें फोटो, तो अपनी जी नवी गड्डी आई है वो कट्ठिया की फोटो खिंच देंगे आ जाएगी। तो हाँ जी आ गड्डी आ रही है, गड्डी लाने तो फोर्ड तो अपनी होंडा अमेज कट्ठिया खड़ा के फोटो खिंच रहे हैं। तो लो जी यदि गड्डी तो ऐसे एक तो लो एक टॉप तो थोड़ा जहा नीचे वाला मॉडल है, ये कारण यह लैंड का अपना हमेशा सारे पंजाबियों का यही कारण होंगे गा भी अलाई व्हील तो आप बाद ही पावे कंपनी वाले तो रखने नहीं है। एक अलाई व्हील से पिछले प्लेयर से पिछले कैमरे का फर्क सगा, तो दो चीज़ों का फर्क सगा, तो दो चीज़ा करके गड्डी आपने थोड़ा जहा निचला मॉडल लई है, बाकी एयरबैग सारा कुछ सेम सगा। इसलिए हूँ ये अलाई व्हील आप दस्यो तुम कितों पवाई है अलाई व्हील गड्डी के, तो यदा म्यूजिक सिस्टम जोड़ा टच ही लवावे, कोशिश टच वाली है, बाकी जो लोड होगी तो लवावे। अलाई व्हील नाल जच जानी है गड्डी, होर काम कार करने वाले ने गे, हुण आपां होर काम कार करते हैं सारे, तो चले
ਘਰ ਨੂੰ ਚੱਲਦੇ ਹਾਂ। ਤੇ ਹੁਣ ਫੋਟ ਤੇ ਹੀ ਰੈੱਡ ਟੇਪ ਆਏਗਾ, ਕੱਪੜੇ ਕੁੱਪੜੇ ਲੈ ਲਈਏ, ਉਹ ਦੇਖ ਲਈਏ ਜੇ ਕੁਝ ਪਸੰਦ ਆਉਂਦਾ। ਤੇ ਆਹ ਸ਼ਰਟ ਪਹਿਲਾਂ ਪਾਈ ਹੋਈ ਸੀਗੀ ਤੇ ਇਹ ਆਹ ਪਸੰਦ ਆਈ ਹੁਣ, ਤੇ ਮੈਨੂੰ ਪਲਨਾ ਪਲੇਨ ਇੱਕ ਤਾਂ ਰੰਗ ਸੁੱਕਣ ਵਾਲਾ ਆਪਣਾ ਸੋਹਣਾ ਹੈਗਾ, ਤਾਂ ਕਰਕੇ ਵੀ ਸੋਚ ਸੋਚ ਕੇ ਪਾਉਣੇ ਪੈਂਦੇ ਨੇ ਕਲਰ 'ਚ, ਨਹੀਂ ਤਾਂ ਜਿਹੜਾ ਮਰਜ਼ੀ ਪਾ ਲਓ ਜੇ ਬੰਦਾ ਗੋਰਾ ਹੋਵੇ ਹੈ ਨਾ। ਅਤੇ ਆਹ ਠੀਕ ਹੈ, ਬਸ ਇਹ ਸ਼ਰਟ ਲੈ ਜੀ। ਅਤੇ ਲਓ ਜੀ ਸ਼ਰਟ ਮਿਲ ਗਈ ਹੈ, ਬਾਕੀ ਦੇਖਦੇ ਹਾਂ ਹੁਣ ਹੋਰ ਸਮਾਨ ਕਿੱਥੋਂ ਮਿਲਦਾ। ਅਤੇ ਘਰ ਆ ਗਿਆ ਮੈਂ, ਅਤੇ ਬਾਈ ਹੋਰੀ ਕਹਿੰਦੇ ਫੋਟੋ ਖਿਚਾਉਣੀ ਹੈਗੀ ਉਰੇ ਆਪਣੇ ਗਲੀਆਂ ਬਣਾ ਰਹੇ ਨੇ ਜਿਹੜੇ, ਅਤੇ ਖਿਚਾ ਲਓ ਬਾਈ ਬੈਠ ਕੇ ਖਿਚਾ ਲਓ। ਚਲੋ ਕਿਸੇ ਦੇ ਖੁਸ਼ੀਆਂ ਦਾ ਕਾਰਨ ਬਣਦੇ ਨਾ ਆਪਾਂ, ਠੀਕ ਹੈ। ਪਹੁੰਚ ਚੁੱਕੇ ਹਾਂ ਘਰੇ, ਹੁਣ ਬਬਲੂ ਇਹ 'ਚ ਲਿਫਟ ਵਾਲਾ ਤੇਲ ਪਾ ਰਿਹਾ ਹੈਗਾ। ਹੋਇਆ ਕੀ ਵੀ ਆਪਣਾ ਜਿਹੜਾ ਪਹਿਲਾਂ ਵਾਲਾ ਬੰਦਾ ਸੀਗਾ ਉਹਨੂੰ ਪੀਪੀ ਪੂਰੀ ਲੈ ਕੇ ਦਿੱਤੀ ਸੀਗੀ ਉੱਥੇ, ਜਿਹੜਾ ਆਪਣੇ ਖਾਤੇ ਦੇ ਵਿੱਚ ਲਿਖਿਆ ਹੋਇਆ, ਅਤੇ ਪੂਰਾ ਤੇਲ ਲੈ ਕੇ ਗਏ ਸੀਗੇ, ਪਰ ਇਹਦੇ ਵਿੱਚ ਤੇਲ ਘੱਟ ਹੈ ਜੀ। ਇਹਦੇ ਲਿਫਟ ਦੇ ਵਿੱਚ ਤੇਲ ਕਿੰਨਾ ਬਬਲੂ, ਪੰਜ ਪਹਿਲਾਂ ਪਾਦਾ, ਪੰਜ ਇਹ 10 ਲੀਟਰ ਤੇਲ ਹੁਣ ਦੁਬਾਰੇ ਪਾ ਚੁੱਕੇ ਆ। ਕਿੰਨਾ ਹੁੰਦਾ ਬਬਲੂ ਇਹ 'ਚ? 22 ਲੀਟਰ ਹੁੰਦਾ ਜੀ। ਅੱਛਾ, ਲਿਫਟ ਵਾਲੇ 'ਚ 22 ਲੀਟਰ ਹੁੰਦਾ ਹੈਗਾ, ਅਤੇ ਇਹਦੇ ਵਿੱਚ 10 ਲੀਟਰ ਤੇਲ ਘੱਟ ਸੀਗਾ, ਹੁਣ ਅਸੀਂ ਐਸੀ ਪਾ ਰਹੇ ਹਾਂਗੇ। ਚਲੋ ਅਤੇ ਇਹਦੀ ਹੁਣ ਰੂਟਾਵੀਟਰ 'ਤੇ ਟੈਸਟਿੰਗ ਕਰੀਏ ਅੱਜ, ਕਰਕੇ ਰਿਨੋਵੇਟ ਹੋ ਯਾਰ, ਜਲਦੀ ਜਲਦੀ ਪੇਂਟ ਕੰਮ ਸ਼ੁਰੂ ਕਰੀਏ, ਠੀਕ ਹੈ। ਲੀਕੇਜ ਸਾਰੀ ਬੰਦ ਕਰਤੀ? ਓਕੇ। ਅਤੇ ਆਹ ਪੂਰਾ ਕੰਮਕਾਰ ਚੱਲ ਰਹੇ ਨੇ ਕਿ ਬਿਜਲੀ ਦੀਆਂ ਫਿਟਿੰਗ ਉਰੇ ਐਡਜਸਟਮੈਂਟ ਲਵਾਵਾਂਗੇ ਉਰੇ, ਕਿਉਂਕਿ ਪੇਂਟ ਹੋਣਾ ਹੈਗਾ, ਫਿਰ ਪੇਂਟ ਤਾਂ ਬਾਹਰ ਭੇਜਣ ਵਾਸਤੇ ਵੀ ਚਾਹੀਦਾ ਹੈਗਾ। ਬਾਕੀ ਆਪਣੇ ਮੁੰਡੇ ਸਾਰੇ ਕੰਮ ਕਰ ਰਹੇ ਨੇਗੇ, ਵੈਲਡਿੰਗ ਕਰ ਰਹੇ, ਮਣੀ ਡੈਂਟਰ 2 ਆਏ ਹੋਏ ਨੇ ਅੱਜ, ਅਤੇ ਇਲੈਕਟ੍ਰੀਸ਼ਨ ਹੈ ਭਰਾ ਕਾਲਾ ਆਪਣਾ, ਬਾਕੀ ਬਬਲੂ ਨੂੰ ਤੁਸੀਂ ਜਾਣਦੀ ਹੋ। ਅਤੇ ਆਹ 15 ਲੀਟਰ ਪੈ ਰਿਹਾ, ਇੱਕ ਹੋਰ ਪੈ ਰਿਹਾ ਇਹਦੇ ਵਿੱਚ, ਪਰ ਹਾਲੇ ਤੱਕ ਤੇਲ ਪੂਰਾ ਨਹੀਂ ਹੋਇਆ, ਚੈੱਕ ਕੀਤਾ ਸੀਗਾ, ਅਤੇ ਹੁਣ 15 ਲੀਟਰ ਲਿਫਟ 'ਚ ਤੇਲ ਪਾਉਣਾ ਪੈ ਗਿਆ। ਇਹ ਜਿਹੜੇ ਕਰੋਮ ਅਲੋਏ ਪੈਂਦੇ ਨੇ, ਇਹਦੇ ਕਰੋਮ ਹੋਣਾ ਰਹਿ ਗਿਆ, ਇਹ ਵੀ ਤਿਆਰ ਹੋ ਚੁੱਕੇ ਨੇਗੇ, ਅਤੇ ਇਹਨਾਂ 'ਤੇ ਕਰੋਮ ਹੋਣਾ ਰਹਿ ਗਿਆ, ਤਿਆਰ ਕਰ ਰਹੇ ਹੈਗੇ ਮੁੰਡੇ। ਅਤੇ ਬਾਕੀ ਰਹਿ ਗਈ ਗੱਲ ਆਹ ਡੈਂਟਿੰਗ ਦੀ, ਡੈਂਟਿੰਗ ਚੱਲ ਰਹੀ। ਇਹ ਟਰੈਕਟਰ ਰੰਧਾਵੇ ਵੀਰੇ ਵਾਲਾ ਹੈਗਾ, ਜਿਹੜਾ ਰੰਧਾਵੇ ਵੀਰੇ ਦਾ ਆਪਾਂ ਲੈ ਕੇ ਆਏ ਸੀਗੇ ਸ਼ਿੰਦੇ ਰੰਧਾਵੇ ਵੀਰੇ ਦਾ, ਅਤੇ ਉਹਦੀ ਡੈਂਟਿੰਗ ਚੱਲ ਰਹੀ ਹੈ, ਹੁਣ ਸਾਰੀ ਚੈਕਿੰਗ ਹੋ ਰਹੀ ਹੈਗੀ, ਅਤੇ ਡੈਂਟਿੰਗ ਇਹਦੀ ਵੀ ਕਰਕੇ ਰੱਖ ਲਾਂਗੇ, ਨਾਲ ਦੀ ਨਾਲ ਜਿਹੜੇ ਜਿਹੜੇ ਮਕੈਨੀਕਲ ਜੋਬ ਹੋਈ ਜਾਣਗੇ ਡਨ, ਨਾਲ ਦੀ ਨਾਲ ਪੇਂਟ ਜੋਬ ਕੰਟੀਨਿਊ ਰੱਖਾਂਗੇ, ਨਾਲ ਦੀ ਨਾਲ ਪੇਂਟ ਹੋਈ ਜਾਣੀ, ਇੱਕ ਪਾਸੇ ਮਕੈਨੀਕਲ ਇੱਕ ਪਾਸੇ ਪੇਂਟ ਦਾ ਕੰਮ। ਚਲਾਉਣ ਵਾਸਤੇ ਲੈ ਕੇ ਗਿਆ ਹੈਗਾ, ਰੂਟਾਵੀਟਰ 'ਤੇ ਟੈਸਟ ਕਰ ਦਾਂਗੇ। ਅਤੇ ਆਹ ਜਿਹੜਾ ਪਿੰਗਾ ਪਿੰਗਾ ਕਰਤਾ ਸੀਗਾ, ਅਤੇ ਉਹਦੇ ਆਹ ਮਣੀ ਮੋਟੀ ਬੱਤੀ ਲਾਤੀ ਹੈ, ਅਤੇ ਆਪਣੇ ਉੱਧਰ ਡੈਂਟਰ ਆਪਣੇ ਕਰ ਰਹੇ ਨੇ ਭਰਾ ਕੰਮ, ਬਬਲੂ ਜੀ ਚਾਬੇ ਪਾਣੇ ਚੱਕ ਰਹੇ ਨੇ, ਵੀ ਕਈ ਵਾਰ ਲੋੜ ਪੈ ਜਾਂਦੀ ਹੈ ਟੈਸਟਿੰਗ ਕਰਦੇ ਹੋਏ, ਇੰਜਨ ਡਾਊਨ ਹੋ ਜਾਂਦਾ ਹੈ ਨਾ। ਚਲੋ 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 ਜਲਦੀ ਚਲਦਾ ਜੀ ਯਾਮੇ 'ਤੇ, ਮਾਰਦੇ ਹਾਂ ਜਾਬੇ ਦੀ ਸੈਲਫ ਬਸ।
खेत आ गए हैं उरे रूटावीटर पा रहे हैं गे ते रूटावीटर पाउन तो बाद इत्थे चला के दिखावांगे तुहानू खोड़ रूटावीटर ते जी तैयार है टेस्टिंग लई खड़ा ना हो जाओ चढ़ गया ये है खोड़ नहीं खड़ा हुंदा अच्छा मुरों भारी हुंदा फोड़ ला जल्दी चल नेरा हो रहा यार जल्दी चल अपनी मोटर ते आ गए हैं अपनी ते देखो मोटर ते फोड़ देने यार माड़ा माड़ा जा भी तू नहीं मारदा एडीए करके नहीं मारदा मैंने एक चीज देख ली भी जेड़ा पुराना इंजन करते हैं अपा वो तो धुआं भी थोड़ा थोड़ा खड़े तो दिखाऊँ ही है जो हूटिंग करता की कहना ट्रिका मार देगा उदों ये धुआं दिखाऊँ ही दिखाऊँ माड़ा मोटा तो ऊँ नहीं दिखाऊँगा जे एडीए कर दिए फिर नहीं दिखाऊँगा पुराने इंजन तो दिखाऊँ है तो सत्त फुटा रूटावीटर पा दिता जी पा देखो धुआं धुआं तो है नहीं कहता जमा भी बाकी हूँ टैसटिंग करते हैं बस चलो जी हूँ पहला तो थोड़ा सत्त फुटे रूटावीटर से अपना फोर्ड 3600 डूअल क्लच किया जोड़ा पहला वो दिखा दें गिनी पहला क्लच ओए डूअल क्लच जोड़ा खड़े पर चलता रहता है सीधे चलन दो आ देखो ये डूअल क्लच है जी चलो जी अगे देश दे माड़ी जी लो जी सीधा तुहाडे सामने लाइव दिन दे नज़ारे दे विच सत्त फुटा रूटावीटर खिंच रहेगा अपना फोर्ड 3600 तो हाले तक कोई प्रॉब्लम नहीं स्टार्ट करता डरे आजा माड़ा दस की रिजल्ट है आज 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 तो डूअल क्लच सिस्टम यदा हो गया एडीआई इंजन कर दिता फोर्ड 3600 का चल बाके दे छड़ देंगे मोटर ले तू मैं डूअल क्लच नाल जिहड़ा कीता है उहदा सिस्टम देख ला माड़ा तू चेक कर ला छड़ दे उतर रोक ला क्लच इनू बड़ा डूअल क्लच दिखाई इनू आता देखो रेत है मिट्टी सी वैसे पर सही हैगा देख वधिया काम चल रहेगा आ लो जी डूअल क्लच सत्त फुटा रूटावीटर तो वधिया चल रहेगा फोर्ड 3600 एडीआई इंजन करता तो जमा भी धुआं नहीं दिखा रहा जमा भी धुआं नहीं दिखा रहे हाँ ये डूअल क्लच है लो जी क्लच डब्बे से रूटावीटर नहीं खड़ता बस ठीक है लेते गेड़ा हाँ देखो जी सत्त फुटा रूटावीटर से चल पे अपना फोड़ बाकी होर इस तो बद की भाल दी हूँ ये चौथा लो पाया गया टॉप लो है बिच्चू माता दिखा दे टॉप लो है
ਦਰ ਇਹ ਧੜਾ ਰਕੇ ਮੈਂ ਬਹੁਤ ਜ਼ਿਆਦਾ ਸਖਤ ਥਾਂ ਹੈਗਾ, ਕਿਹੜਾ ਥਾਂ ਹੈਗਾ ਲਾ ਲਓ ਵੀ 2-3 ਸਾਲ ਹੋ ਗਏ ਉਹਦੇ ਖੇਤੀ ਨਹੀਂ ਹੋਈ ਹੈਗੀ ਅਤੇ ਵਿਕ ਗਿਆ ਸੀ ਇਹ ਪਲਾਟ ਕਿਸੇ ਦਾ ਅਤੇ ਹੁਣ ਵੱਟਾਂ ਹੀ ਨੇ ਜਿਹੜੀਆਂ ਪੁਰਾਣੀਆਂ ਬਹੁਤ ਪੱਥਰ ਬਣੀਆਂ ਪਈਆਂ ਨੇ ਉਹਨੂੰ ਇਸ ਤੋਂ ਹਾਰਡ ਜਗ੍ਹਾ 'ਤੇ ਮੈਨੂੰ ਨਹੀਂ ਲੱਗਦਾ ਵੀ ਕੋਈ ਹੋਰ ਲੋਡ ਪੈ ਸਕਦਾ ਟਰੈਕਟਰ 'ਤੇ ਜੇ ਰੂਟਾਵੀਟਰ ਚੱਲਦੇ ਹੋਏ। ਅਤੇ ਚਲੋ ਜੀ ਲਾਸਟ ਗੇੜਾ ਨਾਲ ਤਾਂ ਹੁਣ ਲੋਡ ਦਾ ਪਤਾ ਲੱਗ ਜੂਗਾ, ਨਾਲੇ ਹੁਣ ਇਹਦੀ ਉਹ ਹੋ ਜੂਗੀ ਮੇਨ ਵੀ ਟੈਸਟਿੰਗ ਦਾ ਪਤਾ, ਲੀਕੇਜ ਲੂਕੇਜ ਦਾ ਪਤਾ ਲੱਗ ਜੂ ਆਪਾਂ ਨੂੰ, ਲੀਕੇਜ ਦਾ ਮੇਨ ਤਾਂ ਲੀਕੇਜ ਦਾ ਪਤਾ ਲੱਗ ਜੇ ਬਸ, ਹੋਰ ਤਾਂ ਕੀ ਹੈਗਾ। ਬਸ ਠੀਕ ਹੈ, ਸਟਾਰਟ ਖੜਾ ਰਹਿਣ ਦੇ ਇਹਨੂੰ, ਸਟਾਰਟ ਖੜਾ ਰਹਿਣ ਦੇ ਹੁਣ ਇਹਨੂੰ। ਅਤੇ ਘਰ ਆ ਗਿਆ ਜੀ ਹੁਣ, ਮਾੜੇ ਜਿਹੇ ਬਸ ਇਹਦੀ ਚੈਕਿੰਗ ਚੁੱਕਿੰਗ ਜੀ ਬਬਲੂ ਕਰ ਰਿਹਾ, ਇਹ ਆਪ ਹੀ ਦੇਖੀ ਜਾਊਗਾ ਹੁਣ ਜਿਹੜਾ ਕੁਝ ਹੋਇਆ, ਅਤੇ ਇੱਧਰੋਂ ਮਣੀ ਕੰਮ ਕਰ ਰਿਹਾ, ਅਤੇ ਆਪਣੇ ਮੁੰਡੇ ਵਿਹਲੇ ਹੋ ਚੁੱਕੇ ਨੇਗੇ। ਅਤੇ ਮੇਰੀ ਕੋਸ਼ਿਸ਼ ਆ ਹੁਣ ਵੀ ਆਹ ਕਾਫੀ ਦਿਨ ਹੋ ਗਏ ਹੁਣ ਕਿਉਂਕਿ ਗਲੀ ਬਣ ਰਹੀ ਹੈਗੀ ਆਪਣੇ ਖੜਾਉਣ ਨੂੰ, ਇਹਨੇ ਫਿਰ ਮਿੱਟੀ ਪੂਟੀ ਪੈ ਜਾਂਦੀ ਹੈ ਵੀ ਇਹਨੂੰ ਮੈਂ ਹੁਣ ਬਾਲੀਆਂ ਖੜਾਇਆ ਵਾਂ, ਆਪਣੇ ਜਿਹੜਾ ਦੂਧ ਬਾਲੀਆਂ ਵਾਲਾ ਘਰ ਹੈਗਾ ਉੱਥੇ ਖੜਾਇਆ ਵਾਂ ਇਹਨੂੰ। ਸਾਡਾ ਬਾਲੀਆਂ ਪਿੰਡ ਜਾਣਾ ਸਾਡਾ ਕੈਂਸਲ ਹੋ ਗਿਆ ਹੈਗਾ ਅਤੇ ਅਸੀਂ ਪਹੁੰਚ ਗਏ ਸੁਨਾਮ, ਕਿਉਂਕਿ ਆਪਣਾ ਅੱਧ ਵਿਚਕਾਰ ਜਿਹੜਾ ਗਿਲਵੀਰ ਵਾਲਾ ਟਰੈਕਟਰ ਹੈਗਾ ਉਹ ਫਸਿਆ ਪਿਆ ਹੈਗਾ, ਗਿਲਵੀਰਾ ਦੀ ਡਿਮਾਂਡ ਸੀ ਇੱਕ ਵੱਖਰੀ, ਉਹਦੇ ਕਰਕੇ ਜ਼ਿਆਦਾ ਟਾਈਮ ਲੱਗ ਰਿਹਾ ਹੈਗਾ। 2 ਡਿਮਾਂਡਾਂ ਸੀ, ਇੱਕ ਤਾਂ ਕੰਪਰੈਸਰ ਲਾਉਣਾ ਸੀਗਾ, ਉਹਨੂੰ ਬਹੁਤ ਜ਼ਿਆਦਾ ਟਾਈਮ ਲੱਗ ਜਾਣਾ ਹਾਲੇ, ਕਿਉਂਕਿ ਇਹ ਹੌਲੀ ਹੌਲੀ ਸੈਟਿੰਗ ਕਰਨ ਵਾਲੀਆਂ ਚੀਜ਼ਾਂ ਹੁੰਦੀਆਂ ਨੇਗੀਆਂ। ਅਤੇ ਮੇਨ ਹੁਣ ਇੱਕ ਪੈਰਦਾਨ ਉੱਚੇ, ਇੱਕ ਨੀਚੇ ਜਿਹੜੀ ਪਿੱਛੇ ਲਿਫਟ ਵਾਲੀ ਤੇਲ ਵਾਲੀ ਟੈਂਕੀ ਹੈਗੀ, ਲਿਫਟ ਦੇ ਤੇਲ ਵਾਲੀ, ਉਹ ਅੱਡ ਵੱਖਰੀ ਲਾਉਣੀ ਹੈ ਕਹਿੰਦੇ, ਅਤੇ ਉਹਦੇ ਲਈ ਟੈਂਕੀ ਬਣਾਉਣੀ ਆ, ਆਹ ਉੱਚੇ ਪੈਰਦਾਨ ਲਾਉਣੇ ਪੈਣਗੇ, ਫਿਰ ਉਹ ਨੀਚੇ ਟੈਂਕੀ ਲੱਗਣੀ ਹੈ। ਆਹ ਟੈਂਕੀ ਬਣਵਾਈ ਹੈਗੀ, ਆਹ ਟੈਂਕੀ ਤਿਆਰ ਹੋਈ ਹੈ, ਅਤੇ ਇਹ ਟੈਂਕੀ ਹੁਣ ਇਹਦੇ ਵਿੱਚ ਅੱਡ ਲਿਫਟ ਦਾ ਤੇਲ ਅੱਡ ਪਊਗਾ, ਅਤੇ ਵੱਖਰਾ ਹੀ ਇਹਦਾ ਵੀ ਉਹ ਓਪਰੇਟ ਹੋਊਗਾ ਸਾਰਾ ਕੁਝ, ਉਹਦੇ ਲਈ ਆਹ ਡਬਲ ਪੰਪ ਵੀ ਲਾਇਆ ਹੈਗਾ, ਅਤੇ ਇਹ ਕਾਫੀ ਕੁਝ ਵੀ ਚੱਲ ਰਿਹਾ, ਡਬਲ ਡਿਸਟ੍ਰੀਬਿਊਟਰ ਵੀ ਲਾਇਆ ਹੈਗਾ, ਅਤੇ ਇਸ ਤਰੀਕੇ ਨਾਲ ਇਹ ਟੈਂਕੀ ਉਰੇ ਫਿੱਟ ਹੋ ਜਾਣੀ ਹੈ, ਅਤੇ ਆਪਾਂ ਫਿਰ ਮਗਰਾਟ ਉਰੇ ਤੱਕ ਵੱਢ ਦਈਏ, ਹੈ ਨਾ, ਮਗਰਾਟ ਪਲੇਟ ਉਰੇ ਤੱਕ ਪਕਲੀਆਂ ਕੱਢ ਦਈਏ ਫਿਰ ਉਹਦੀਆਂ, ਕਾਫੀ ਦਿਨਾਂ ਦਾ ਪਾਵਰ ਸਟੇਰਿੰਗ ਤਾਂ ਹੋ ਗਿਆ ਸੀ ਪਹਿਲਾਂ ਹੀ, ਆਹ ਟਾਈਮ ਨੂੰ ਬਸ ਇਹ ਚੀਜ਼ ਨੂੰ ਕੰਮ ਖਾਈ ਜਾ ਰਹੀ ਹੈ, ਥੋੜਾ ਜਿਹਾ ਆਹ ਟੈਂਕੀ ਵਾਲਾ ਕੰਮ।
ਤੇ ਚਲੋ ਇਹ ਵੀ ਲਵੇ ਲੱਗ ਗਿਆ ਕੱਲ ਨੂੰ ਦੇ ਦੇਗਾ ਭਾਈ ਟਰੈਕਟਰ ਹਾਂ ਜੀ ਕੱਲ ਨੂੰ ਦੇਵਾ ਟੈਸਟਿੰਗ ਕਰਕੇ ਪੇਂਟ ਕਰ ਲਈਏ ਹਾਂ ਠੀਕ ਹੈ ਚਲੀਏ ਤੇ ਚਲੋ ਰਾਤ ਦੇ 10 ਵਜ ਚੁੱਕੇ ਨੇਗੇ ਤੇ ਉਰੇ ਇਹਨਾਂ ਦੇ ਕੰਮ ਹਲੇ ਵੀ ਚੱਲ ਰਿਹਾਗਾ ਤੇ ਮੇਨ ਮੈਨੂੰ ਐਂਗਾ ਵੀ ਜਲਦੀ ਤੋਂ ਜਲਦੀ ਇਹ ਘਰੇ ਪਹੁੰਚੇ ਅਸੀਂ ਤਿਆਰ ਕਰੀਏ ਇਹਨੂੰ ਇਹਦੇ ਕਰਕੇ ਗਗਨ ਵਾਲਾ ਖੜਾ ਹੈਗਾ ਯਾਰ ਕੰਮ ਗਗਨ ਵਾਲਾ ਪੇਂਟ ਛੇੜੀਏ ਫਿਰ ਹੁਣ ਅੱਧ ਵਿਚਾਲਾ ਜਿਹਾ ਹੋ ਜਾਊਗਾ ਫਿਰ ਜੇ ਉਹ ਗਗਨ ਵਾਲਾ ਛੇੜ ਲਿਆ ਉਹਨੂੰ 15-20 ਦਿਨ ਲੱਗ ਜਾਣਗੇ ਉਸ ਤੋਂ ਬਾਅਦ ਫਿਰ ਇਹ ਖੜਾ ਰਹੂਗਾ ਹੁਣ ਦੁਬਾਰੇ ਘਰੇ ਆ ਗਏ ਹਾਂਗੇ ਘਰੇ ਆ ਕੇ ਬਸ ਇਹਦੇ ਸਾਰੀ ਲੀਕੇਜ ਲੂਕੇਜ ਦੇਖੀ ਹੈਗੀ ਉਹ ਸਾਰਾ ਕੁਝ ਪ੍ਰੋਪਰ ਓਕੇ ਹੈਗਾ ਅਤੇ ਬਾਕੀ ਥੋੜ੍ਹੀ ਬਹੁਤੀ ਕਲੱਚ ਕਲੁੱਚ ਦੀ ਸੈਟਿੰਗ ਜੀ ਕਰਨ ਵਾਲੀ ਉਹ ਬਬਲੂ ਨੂੰ ਪੁੱਛਦੇ ਕੀ ਹੋਣ ਵਾਲਾ ਹੈਗਾ ਅਤੇ ਹਾਂਜੀ ਬਬਲੂ ਜੀ ਕੀ ਹੋਣ ਵਾਲਾ ਇਹਦਾ ਹੁਣ ਜਿਹੜਾ ਅੱਜ ਆਪਾਂ ਪਹਿਲਾਂ ਤਾਂ ਚਲਾ ਕੇ ਦੇਖੇਗਾ ਉਹ ਕਲੱਚ ਦਾ ਆਪਣਾ ਸੈਟਿੰਗ ਕਰਨਾ ਤੇ ਇਕੱਠੇ ਕੰਮ ਕਰਦਾ ਕਲੱਚ ਅੱਛਾ ਆਪਾਂ ਨੂੰ ਅੱਡ ਕਰਾਉਣਾ ਵੀ ਜਦੋਂ ਕਲੱਚ ਛੱਡ ਦੇਵਾਂਗੇ ਕਈ ਵਾਰ ਟਾਇਰ ਵੀ ਤੁਰ ਪੈਂਦੇ ਨੇ ਠੀਕ ਹੈ ਪਹਿਲਾਂ ਰੂਟਾਵੇਟਰ ਚੱਲ ਜਾਂਦਾ ਫਿਰ ਟਾਇਰ ਤੁਰਦਾ ਹੁੰਦਾ ਪਹਿਲਾਂ ਟਰੈਕਟਰ ਖੜਨਾ ਚਾਹੀਦਾ ਰੂਟਾਵੇਟਰ ਵੱਧ ਚੱਲਣਾ ਚਾਹੀਦਾ ਇਹ ਕਰਨਾ ਆਪਾਂ ਨੂੰ ਓਕੇ ਚਲੋ ਠੀਕ ਹੈ ਅਤੇ ਕੱਲ੍ਹ ਨੂੰ ਉਹ ਕਰਕੇ ਫਿਰ ਇਹਦਾ ਆਹ ਟਾਪਾ ਜਿਹਾ ਹੁਣ ਤਾਂ ਟੈਸਟਿੰਗ ਕਰਨ ਦੀ ਲੋੜ ਨਹੀਂ ਠੀਕ ਹੈ ਇਹ ਖੋਲ੍ਹ ਕੇ ਕੱਲ੍ਹ ਨੂੰ ਪੇਂਟ ਦਾ ਕੰਮ ਇਹਦਾ ਵੀ ਸ਼ੁਰੂ ਕਰਾ ਦਈਏ ਚਲ ਠੀਕ ਹੈ ਤੂੰ ਆ ਜਲਦੀ ਜਲਦੀ ਆਪਦੀ ਕਲੱਚ ਦੀ ਸੈਟਿੰਗ ਕਰ 10 ਮਿੰਟ ਦਾ ਕੰਮ ਹੈ ਦਸ ਮਿੰਟ ਦਾ ਕੰਮ ਬਸ ਠੀਕ ਹੈ ਅਤੇ ਬਾਕੀ ਠੀਕ ਹੈ ਬਾਈ ਇਹਦਾ ਓਕੇ ਹੈ ਸਾਰਾ ਕੁਛ ਹੁਣ ਅਤੇ ਇਹਦਾ ਗਿੱਲ ਵੀਰ ਵਾਲਾ ਵੀ ਅਸੀਂ ਤਾਂ ਹੁਣ ਦੇਖ ਕੇ ਆਏਗੇ ਕੱਲ੍ਹ ਸ਼ਾਮ ਤੱਕ ਆਊਗਾ ਕਿਉਂਕਿ ਉਹਦੇ ਪੇਚੀਦੇ ਜਿਹੇ ਕੰਮ ਨੇਗੇ ਕਿਉਂਕਿ ਟੈਂਕੀ ਲਾਉਣੀ ਸੀਗੀ ਉਹ ਚੀਜ਼ਾਂ ਨੂੰ ਟਾਈਮ ਲੱਗਦਾ ਜਦੋਂ ਪਹਿਲਾਂ ਨਾ ਲਾਈ ਹੋਵੇ ਨਾ ਫਿਰ ਟਾਈਮ ਲੱਗਦਾ ਉਹ ਚੀਜ਼ਾਂ ਨੂੰ ਹੈ ਨਾ ਜਿਹੜੇ ਕੰਮ ਨਾ ਕੀਤੇ ਹੁਣ ਅਤੇ ਉਹ ਟਾਈਮ ਪਰ ਨਵਾਂ ਕੰਮ ਪਤਾ ਲੱਗ ਗਿਆ ਵੀ ਉਹ ਤੁਹਾਨੂੰ ਲਿਫਟ ਵਾਲਾ ਤੇਲ ਤੁਹਾਡੀ ਹਾਂਡੀ ਵਾਲਾ ਯੂਜ਼ ਕਰਨ ਦੀ ਲੋੜ ਨਹੀਂ ਹੈਗੀ ਤੁਹਾਡੀ ਉਹਦੇ ਲਿਫਟ ਵਾਲੇ ਤੇਲ ਦੀ ਅੱਡ ਟੈਂਕੀ ਲੱਗ ਜੂਗੀ ਉਹ ਇੱਕ ਨਵੀਂ ਚੀਜ਼ ਆ ਗਈ ਅਤੇ ਬਾਕੀ ਬਸ ਹੋਰ ਫਿਰ 65 ਦਾ ਅੱਡ ਹੁੰਦਾ ਹੁਣ 3600 ਫੁੱਟ 65 ਲਾਉਣਾ ਬੜਾ ਔਖਾ ਕੰਮ ਹੁੰਦਾ ਜੀ ਅੱਛਾ ਇਹਦਾ ਜੁਗਾੜਬਾਜ਼ੀ ਕਰਨਾ ਪੈਂਦਾ ਆਪਣਾ ਸਿਸਟਮ ਮਤਲਬ ਬੰਨੂ ਸਾਰਾ ਕੁਛ ਸਿੰਪਲ ਲੇਕਿਨ ਇਹਦੇ ਵਾਸਤੇ ਔਖਾ ਥੋੜ੍ਹਾ ਹੋ ਜਾਂਦਾ ਬੰਦੇ ਨੂੰ ਕੰਮ ਕਰਨਾ ਕੰਮ ਕਰਨਾ ਔਖਾ ਹੋ ਜਾਂਦਾ ਜਿਵੇਂ 65 ਦਾ ਫਿਕਸ ਖੋਲ੍ਹ ਕੇ ਪਸੀ ਨਾਲ ਕੱਸ ਲਓ ਠੀਕ ਹੈ ਇਹਦਾ ਆਪਾਂ ਜੁਗਾੜ ਕਰਨਾ ਆਪਾਂ ਇੱਧਰੋਂ ਚੂੜੀ ਮੂਰ ਇੱਧਰੋਂ ਮੂਸਮਾਰ ਫਿਰ ਔਖਾ ਹੁੰਦਾ ਤਾਂ ਟਾਈਮ ਲੱਗਦਾ ਹੁੰਦਾ ਹਾਂ ਇਹ ਗੱਲ ਤਾਂ ਹੈਗੀ ਹੈ ਵੀ ਜਿਵੇਂ ਆਪਾਂ ਵੀ ਕੋਈ ਚੀਜ਼ ਐਂ ਨਾਲੋਂ ਪੁਰਾਣੀ ਚੀਜ਼ 'ਚ ਕੋਈ ਨਵੇਂ ਫੀਚਰ ਪਾਉਣੇ ਨੇ ਤਾਂ ਉਹ ਚੀਜ਼ਾਂ ਨੂੰ ਟਾਈਮ ਲੱਗਦਾ ਹੀ ਲੱਗਦਾ ਹੈਗਾ ਉਹ ਚੀਜ਼ਾਂ 'ਚ ਨਵਾਂ ਕੋਈ ਖੂਬੀਆਂ ਪਾਣੀਆਂ ਬਬਲੂ ਖਾਂਦੀਆਂ ਨੇ ਟਾਈਮ ਪਰ ਫਿਰ ਵੀ ਬਹੁਤ ਵਧੀਆ ਸਪੀਡ ਹੈ ਠੀਕ ਹੈ ਅਤੇ ਆਪਾਂ ਇੱਕ ਕੋਈ ਐਂ ਜਿਹਾ ਟਰੈਕਟਰ ਵੀ ਤਿਆਰ ਕਰਨਾ ਵੀ ਜਿਹੜਾ 3 ਦਿਨਾਂ 'ਚ ਤਿਆਰ ਕਰਦੀ ਖੋਲ੍ਹੀਏ ਇਕੱਲਾ ਮਕੈਨੀਕਲ ਜੋ ਵੀ ਨਾ ਜ਼ਿਆਦਾ ਹੋ ਗਿਆ 3 ਦਿਨਾਂ 'ਚ ਕੋਈ ਚੈਲੇਂਜ ਕਰਾਂਗੇ ਅੱਗੇ ਵੀ ਆਪਾਂ ਜਿਹੜਾ ਟਰੈਕਟਰ ਨੈਕਸਟ ਖੋਲ੍ਹਾਂਗੇ ਉਹਨੂੰ ਇਕੱਲਾ ਪੁਰਜਾ ਅੱਡ ਕਰਕੇ ਆਪਾਂ ਇੱਕ ਚੈਲੇਂਜ ਨਾਲ ਉਹਨੂੰ ਤਿਆਰ ਕਰਾਂਗੇ ਵੀ 3 ਦਿਨਾਂ 'ਚ ਤਿਆਰ ਕਰਨਾ ਹੁਣ ਆਪਾਂ ਚੈਲੇਂਜ ਰੱਖਣਾ ਵੀ ਆਪਾਂ ਨੇ ਪੇਂਟ ਕਿੰਨੀ ਜਲਦੀ ਕਰਨਾ ਪੇਂਟ ਕਰਨ ਦਾ ਆਪਾਂ ਨੇ ਹੁਣ ਥੋੜ੍ਹਾ ਜਿਹਾ ਉਹਦੇ ਕਨੀ ਧਿਆਨ ਦਈਏ ਅਤੇ ਵੀ ਪੇਂਟ ਕਰਕੇ ਜਲਦੀ ਕਿੰਨੀ ਜਲਦੀ ਕੱਢ ਦੇਵਾਂਗੇ ਅਤੇ ਇਹਦੀ ਰੇਸ ਥੋੜ੍ਹੀ ਜਿਹੀ ਮੈਨੂੰ ਘੱਟ ਲੱਗੀ ਸੀ ਉਹ ਸਹੀ ਕਰਤੀ ਤੇ ਵੱਧ ਗਈ ਰੇਸ ਠੀਕ ਹੈ ਓਕੇ ਬਾਕੀ ਠੀਕ ਹੈ ਨਾ ਸਾਰਾ ਕੁਛ ਅਤੇ ਚਲੋ ਇਹਦੀ ਵੀ ਪੇਂਟ ਜੋ ਸਟਾਰਟ ਹੋ ਜੂ ਹੁਣ ਬਾਕੀ ਯਾਰ ਮੈਨੂੰ ਮੈਂ ਬੜਾ ਖੁਸ਼ ਹੁੰਦਾ ਜਦੋਂ ਸਲੈਂਸਰ ਦੇ ਵਿੱਚ ਦੇਖਦਾ ਨਾ ਵੀ ਇੰਨਾ ਕਿਉਂਕਿ ਆਪਣੇ ਨਾਲ ਤਾਂ ਧੂੰਆਂ ਹੀ ਬੜਾ ਮਾਰਦੇ ਨੇ ਯਾਰ ਫੁੱਟ ਜਿਹੜਾ ਮੇਰੇ ਵਾਲਾ ਪਹਿਲਾਂ ਵਾਲਾ ਹੈਗਾ ਉਹ ਵੀ ਧੂੰਆਂ ਬਹੁਤ ਮਾਰਦਾ ਵੀ ਜਦੋਂ ਫੁੱਲ ਜੋੜ ਲਵਾ ਕੇ ਵੀ ਧੂੰਆਂ ਨਹੀਂ ਸਲੈਂਸਰ ਜਮਾਂ ਨਹੀਂ ਦਿਖਾਉਂਦਾ ਹੈਗਾ ਖੜਾ ਵੀ ਨਹੀਂ ਦਿਖਾਉਂਦਾ ਟਰੈਕਟਰ ਦਬਦਾ ਨਾ ਧੂੰਆਂ ਮਾਰਦਾ ਹਾਂ ਇਹ ਦੇਖਿਆ ਮੈਂ ਅੱਜ ਵੀ ਦੇਖ ਰੋਟਾਵੇਟਰ ਟਰੈਕਟਰ ਹੀ ਦਬਦਾ ਦੀ ਹਾਂ ਨਹੀਂ ਦਬਦਾ ਦੀ ਨੱਕ ਲੱਚ ਫਲਿਪ ਫਲਿਪ ਮਾਰਦਾ ਦੀ ਹਾਂ ਬਸ ਥੋੜਾ ਪ੍ਰੋਬਲਮ ਹੈ ਇਕੱਠੇ ਕੰਮ ਕਰ ਰਹੇ ਨੇ ਦੋਨੇ ਇਕੱਠੇ ਕੰਮ ਕਰਦੇ ਨੇ ਉਹਦੀ ਬਸ ਉਹ ਫਿੰਗਰਾਂ ਦੀ ਸੈਟਿੰਗ ਹੋਊਗੀ ਕੀ ਹੋਊਗੀ ਫਿੰਗਰਾਂ ਦੀ ਸੈਟਿੰਗ ਫਿੰਗਰਾਂ ਦੀ ਸੈਟਿੰਗ ਹੈ ਫਿਰ ਕੱਲ ਨੂੰ ਕਰਦੀ ਬਸ ਓਕੇ ਤੇ ਚਲੋ ਦੋਸਤੋ ਹੁਣ ਅਸੀਂ ਕੱਲ ਵਾਲੇ ਕੰਮ ਵੀ ਬਣਾ ਲਿਆ ਪ੍ਰੋਗਰਾਮ ਵੀ ਕੱਲ ਨੂੰ ਕੀ ਕੀ ਕੰਮ ਕਰਨੇ ਨੇਗੇ ਤੇ ਮੈਂ ਹੁਣ ਰਾਤ ਨੂੰ ਇਹਨੂੰ ਧੋ ਕੇ ਇਹਨੂੰ ਸਾਫ਼ ਕਰਕੇ ਫਿਰ ਵੀਡੀਓ ਐਡਿਟ ਕਰੂੰਗਾ ਫਿਰ ਸਾਰਾ ਕੁਛ ਵੀ ਹਲੇ ਕਰਨਾ ਮੈਂ ਤਾਂ ਮੇਰਾ ਹਲੇ ਕੰਮ ਬਾਕੀ ਹੈਗਾ ਅਤੇ ਮੈਂ ਹਲੇ ਇਹਨੂੰ ਧੋ ਕੇ ਇਹਨੂੰ ਪਾਣੀ ਮਾਰ ਕੇ ਸਵੇਰੇ ਇਹਦੀ ਮਿੱਟੀ ਮੁੱਟੀ ਉਹ ਸਾਫ਼ ਹੋ ਜੂਗੀ ਅਤੇ ਇਹਨੂੰ ਫਿਰ ਬਬਲੂ ਸ਼ੁਰੂ ਕਰ ਦੂਗਾ ਇਹਦਾ ਕੰਮ ਜਿਹੜਾ ਆ ਕੇ ਅਤੇ ਉਸ ਤੋਂ ਬਾਅਦ ਇਹਨਾਂ ਦਾ ਪੇਂਟਰਾਂ ਦਾ ਕੰਮ ਸ਼ੁਰੂ ਹੋ ਜੂਗਾ ਅਤੇ ਪੇਂਟਰਾਂ ਦੇ ਜਿਹੜੇ ਕੰਮ ਹੋਏ ਨੇ ਉਹ ਦਿਖਾ ਦੇਣਾ ਮੈਂ ਇੱਕ ਵਾਰ ਖੜ੍ਹ ਜਾਓ ਪੇਂਟਰ ਦੀ ਬਾਡੀ ਤਾਂ ਤਿਆਰ ਹੋਈ ਪਈ ਹੈਗੀ ਗਿੱਲਬੜੇ ਵਾਲੇ ਆ ਅਤੇ ਅੱਜ ਸ਼ਿੰਦੇ ਰੰਧਾਵੇ ਬਾਈ ਵਾਲੀ ਦੀ ਜਿਹੜੀ ਬਾਡੀ ਦੀ ਡੈਂਟਿੰਗ ਸੀਗੀ ਉਹ ਵੀ ਕਰ ਦਿੱਤੀ ਹੈਗੀ ਅਤੇ ਆਹ ਗਗਨ ਵਾਲੇ ਦੇ ਪੱਲੇ ਨੇ ਇਹ ਗਗਨ ਵਾਲੇ ਦੇ ਪੱਲੇ ਨੇਗੇ ਅਤੇ ਇਹ ਜਿਹੜੇ ਰਿੰਮ ਕੱਟੇ ਨੇ ਕਰੋਮ ਇਕੱਲੇ ਕਰੋਮ ਹੋਣੇ ਰਹਿ ਗਏ ਰਿੰਮ ਆਪਾਂ ਨੇ ਡਿਜ਼ਾਇਨ ਤਿਆਰ ਕਰ ਲਏ ਨੇਗੇ ਅਤੇ ਇਹ ਕਰੋਮ ਹੋਣੇ ਰਹਿ ਗਏ ਨੇਗੇ ਅਤੇ ਕੜੇ ਇਹ ਫਾਈਨਲ ਕਰਨੇ ਨੇ ਵੀ ਕੜੇ ਆਪਣੇ ਪੇਂਟ ਕਰਨੇ ਨੇ ਬਲੈਕ ਕਰਨੇ ਨੇ ਵਾਈਟ ਕਰਨੇ ਨੇ ਜਾਂ ਇਹ ਵੀ ਕਰੋਮ ਕਰਨੇ ਨੇ ਇਹ ਆਪਾਂ ਨੇ ਹਾਲੇ ਫਾਈਨਲ ਕਰਨਾ ਅਤੇ ਆਹ T20 ਵਾਲੇ ਹਿੱਸੇ ਪਾਵਰ ਸਟੇਰਿੰਗ ਇਹ ਸਮਾਨ ਹੌਲੀ ਹੌਲੀ ਆਪਣੇ ਕੋਲ ਪਹੁੰਚੀ ਜਾ ਰਿਹਾ ਹੈਗਾ ਅਤੇ ਮਗਰਾਟ ਇਹ ਗਿੱਲਬੀਰ ਵਾਲੇ ਦੇਣਗੇ ਆਹ ਗਗਨ ਵਾਲੇ ਦਾ ਪਿਆਗਾ ਬਾਕੀ ਕੰਮ ਐਂ ਲਾ ਲਓ ਵੀ ਅੱਜ ਆਹ ਮਣੀ ਨੇ ਪੀਂਘੇ ਦਾ ਕੰਮ ਕਰਤਾ ਪੀਂਘੇ ਦਾ ਜਿਹੜਾ ਪਾਈਪ ਮੁੜ ਗਿਆ ਆਹ ਮੁੜ ਗਿਆ ਸੀਗਾ ਪੱਤੀ ਮੁੜ ਗਈ ਸੀ ਇਹਨੂੰ ਐਡੀ ਮੋਟੀ ਕਰਤੀ ਹੁਣ ਡਬਲ ਕਰਤੀ ਹੁਣ ਮੁੜ ਕੇ ਦਿਖਾਵੇ ਹੁਣ ਮੁੜ ਕੇ ਦਿਖਾਵੇ ਹੈ ਬੋਲੂ ਅਤੇ ਚਲੋ ਦੋਸਤੋ ਅੱਜ ਦੀ ਵੀਡੀਓ ਦਾ ਅੰਤ ਇੱਥੇ ਕਰ ਦਿਆਂਗੇ ਕਾਫੀ ਕੁਛ ਕੀਤਾ ਸਾਰਾ ਕੁਝ ਤੁਹਾਨੂੰ ਦਿਖਾਇਆ ਅੱਜ ਦੀ ਸਾਰੀ ਮਿਹਨਤ ਦਿਖਾਈ ਅਤੇ ਇਸੇ ਤਰੀਕੇ ਨਾਲ ਪਿਆਰ ਬਣਾਈ ਰੱਖੋ ਅਤੇ ਮਿਲਦੇ